इस वीडियो कॉपीराइट फेयर यूज का इस्तेमाल किया गया है, जिस तरह केस के वर्तियां गई किसी भी वीडियो से कोई भी कॉपीराइट स्ट्राइक नहीं पा सकते। जे कोई कॉपीराइट स्ट्राइक पाता है तो अकॉर्डिंग टू एक्ट उन वापस कॉपीराइट स्ट्राइक मिलेगी। इस करके अपनी निक्की दा रिश्ता ना दो तो वीडियो बस एंजॉय करो। ਮਿੰਟ ਦਾ ਨੀ ਟਾਈਮ ਗੱਲ ਸੱਚ ਕਹਿੰਦਾ ਆ ਫ੍ਰੀ ਵਿੱਚ ਭਾਲਦੇ ਹੋ ਫੇਮਸ ਵਾਲੇ ਹੋ ਜੱਟ ਬੇਇੱਜ਼ਤੀ ਕਰਨ ਦੇ ਵੀ ਪੈਸੇ ਲੈਂਦਾ ਆ ਸਾਡੇ ਖਿਲਾਫ਼ ਸਾਜ਼ਿਸ਼ਾਂ ਕਰਨ ਨੂੰ ਇਕੱਠੇ ਹੋਏ ਫਿਰਦੇ ਸਾਨੂੰ ਕੀ ਪਰਵਾਹ ਸਾਡਾ ਰੱਬ ਹੈਗਾ ਰੱਬ ਨਾਲ ਰੋਸੇ ਹੋਰ ਜਿਹੜਾ ਮਰਜ਼ੀ ਆ ਜੇ ਆਨਲਾਈਨ ਥੋੜਾ ਜਾ ਸਿਆਣਾ ਹੋਇਆ ਹਾਂ ਆਫਲਾਈਨ ਮਿਲੋ ਜਮਾ ਝੱਲਾ ਮਿਲੂੰਗਾ शेर दियो अणखी ता कला रहिंदा आ फ्री विच पा दियो फेमस वाले होए जट बेइज्जती करन दे वी लैण जिहड़ा है फिरां ने पटना रिलेट करते हो पर कोई मानता नहीं बच्चे तो लैके बुढ़े तक 9 to 5 जॉब करने वाले तो लैके एक बेरोजगार तक ये चीज सब नूं अफेक्ट करती है। हसी मजाक अपनी जगह पर यह टॉपिक वध तों वध मीम्स तों एक सीरियस इशू बन गया है। मैं गल करन जा रहा सोशल मीडिया की हुण की कहणगे सानूं सोशल मीडिया नाल कोई फर्क नहीं पैंदा पर पोस्ट थले एक नेगेटिव कमेंट आने तों बाद शक्ल ते बोल सारा दिन इदां लटक जांदे ने जिवें कोई किले तों मज खोल के लै गया होवे ओह वी धक्के नाल। पर आखिर क्यों एक 6 इंच दा मेटल प्लस ग्लास दा बॉक्स सानू इन्ना ज्यादा अफेक्ट कर रहा है। सानू अपने घर विच वधिया खाना वधिया माहौल बनाउण नालों ज्यादा जरूरी एक पिक नूं डिट करके वधिया बनाउण च ज्यादा इंटरस्ट है। साढ़े चो 50% इदा दे ने जिन्होंने फेसबुक तो लैके डिस्कॉर्ड सर्वर तक सब देखे है। मैनू भी याद है मैं अपनी पहली फेसबुक आईडी केवे स्कूल दे फ्रेंड नू मिंता कर करके बनाई सी क्योंकि उस टाइम उस कोलो वड्डे पछवाड़े वाला कंप्यूटर सी। अमीर लोग उस टाइम विच अमीरी यही हुंदी सी। अजकल तां 7वीं दे एग्जाम देने तो पहला ही बच्चे गेमिंग पीसी लई फिरदे ने। एग्जाम विच एमसीक्यू आउण जां फिर ना आउण पीसी दे स्पेक्स सब नू याद ने। वर्ल्ड इज इनवॉल्विंग डे बाय डे। सोशल मीडिया दे होण कारण मेरे को 7000 फॉलोवर तां हैगे ने पर गल करन नू 7 बंदे भी नहीं। 50000 यूट्यूब सबसक्राइबर तां हैगे ने पर 50000 बंदा इकट्ठा दिखदा कि ना मैनू पता नहीं। लोकी मैसेज तां करदे ने कि भरा तेरे नाल खड़े आ तेरे नाल खड़े आ पर वो सारे किथे किथे खड़े ने मैनू पता नहीं। पर फिर भी नंबर देख के लगदा है कि मैं कुछ ना कुछ अचीव कीता है। बट स्टिल वो अचीवमेंट 6 इंच दी स्क्रीन तों अगे नहीं आउंदी। कंडीशन उदों वर्स हो जांदी है जदों तुहानूं स्क्रीन ते देख के कोई स्कूल दा बच्चा समझदा है इहदी तां लाइफ बहुत ज्यादा चिल होवेगी। 24 घंटे आले दुआले कुड़ियां छुड़ियां भावें असल 'चों बंदा बैठ के नक दे चूहे कढ रिहा होवे। इस विच गलती उन्हां इन्फ्लुएंसरां दी भी है जो बच्चों नूं रिच लाइफ शो करदे ने ते बच्चे भी सोचदे ने वाह लाइफ हो तो ऐसी। नतीजा हर गली विच इन्फ्लुएंसर हर महल्ले च रीलर्स दा ग्रुप हर पिंड विच व्लॉगरां दा इक संगठन। आओ पिछे पिछे तुरदी आ फेम अज कल ਆਉਂਦਾ ਏ ਸਟਾਰਾਂ ਵਿੱਚ ਨੇਮ ਅੱਜ ਕੱਲ। ਅਸੀਂ ਹਿੱਟ ਹੋ ਕੇ ਦੱਸਦੇ ਹਾਂ ਕਿ ਸਾਡੀ ਮਿਹਨਤ ਹੈ, ਤੁਸੀਂ ਲੋਕਾਂ ਨੇ ਸਾਨੂੰ ਇੰਨਾ ਪਿਆਰ ਦਿੱਤਾ ਹੈ, ਪਰ ਕੋਈ ਇਹ ਨਹੀਂ ਦੱਸਦਾ ਕਿ ਜੇ ਅਸੀਂ ਬਣ ਗਏ ਹਾਂ ਤੇ ਤੁਸੀਂ ਵੀ ਬਣ ਹੀ ਜਾਓਗੇ। ਭਾਵੇਂ ਬੰਦਾ ਅਮੀਰ ਹੋਵੇ, ਭਾਵੇਂ ਗਰੀਬ, ਭਾਵੇਂ ਸੋਹਣਾ ਹੋਵੇ, ਭਾਵੇਂ ਆਮ, ਸੋਸ਼ਲ ਮੀਡੀਆ ਇਨਫਲੂਐਂਸਰ ਬਣਨਾ ਜਾਂ ਨਾ ਬਣਨ ਵਿੱਚ ਕੋਈ ਫਰਕ ਨਹੀਂ ਪੈਂਦਾ। ਮੈਂ ਇਹੋ ਜਿਹੇ ਕ੍ਰੀਏਟਰ ਵੀ ਦੇਖੇ ਨੇ ਜਿਨ੍ਹਾਂ ਦਾ ਕੰਮ ਟੌਪ ਨੋਚ ਹੈ ਪਰ ਉਹਨਾਂ ਨੂੰ ਵਿਊ ਨਹੀਂ ਆਉਂਦੇ। ਕੁਝ ਇਹੋ ਜਿਹੇ ਵੀ ਦੇਖੇ ਨੇ ਜਿਨ੍ਹਾਂ ਦੇ ਵਿਊ ਉਹਨਾਂ ਦੇ ਲੈਵਲ ਤੋਂ ਬਹੁਤ ਜ਼ਿਆਦਾ ਉੱਪਰ ਨੇ। ਸੋ ਆਖਿਰ ਕਿਉਂ, ਕਿਵੇਂ ਤੇ ਕਿਸ ਲਈ ਸੋਸ਼ਲ ਮੀਡੀਆ ਕਰਦਾ ਹੈ ਭੇਦਭਾਵ? ਅਸਲ ਵਿੱਚ ਇਹਨਾਂ ਗੱਲਾਂ ਦਾ ਜਵਾਬ ਇਹਨਾਂ ਗੱਲਾਂ 'ਚ ਹੀ ਛੁਪਿਆ ਹੈ। ਕੋਈ ਫੁੱਦੂ ਵੀਡੀਓ ਬਣਾ ਦਊਗਾ, ਉਹਨੂੰ ਦੇਖ ਕੇ ਕਈ ਜਾਣਗੇ ਯਾਰ ਵੇਖ ਕਿੰਨੀ ਫੁੱਦੂ ਵੀਡੀਓ ਹੈ, ਫਿਰ ਵੀ ਵਿਊ ਆਈ ਜਾਂਦੇ ਨੇ, ਪਤਾ ਨਹੀਂ ਕਿਉਂ। ਉਸਤਾਦ ਤੁਸੀਂ ਦੇਖ ਰਹੇ ਹੋ ਤਾਂ ਹੀ ਤਾਂ ਆ ਰਹੇ ਨੇ। ਉਸ ਤੋਂ ਵੀ ਉੱਪਰਲੇ ਲੈਵਲ ਦਾ ਕੰਮ ਕਰ ਦਿੱਤਾ ਰੀਲ ਨੇ। 3 ਸਕਿੰਟ ਦੀ ਵੀਡੀਓ, ਗਾਣੇ ਦਾ ਇੱਕ ਬੋਲ ਤੁਹਾਨੂੰ 1 ਮਿਲੀਅਨ ਵਿਊ ਦਵਾ ਸਕਦਾ ਹੈ। 1 ਮਿਲੀਅਨ ਵਿਊ ਤਾਂ ਅੱਜ ਕੱਲ੍ਹ ਐਵੇਂ ਲੱਗਦਾ ਹੈ ਜਿਵੇਂ ਮੰਦਿਰ ਦਾ ਘੰਟਾ, ਕੋਈ ਵੀ ਆ ਕੇ ਬਜਾ ਜਾਂਦਾ ਹੈ। ਪਰ ਇਸ ਸੋਸ਼ਲ ਮੀਡੀਆ ਦੇ ਕੁਝ ਡਾਰਕ ਤਰੁੱਥ ਵੀ ਨੇ ਜੋ ਸਭ ਨੂੰ ਪਤਾ ਹੈ ਪਰ ਕੋਈ ਦੱਸਣਾ ਨਹੀਂ ਚਾਹੁੰਦਾ। ਕਿਵੇਂ ਫੀਲ ਕਰੋਗੇ ਜਦੋਂ ਤੁਹਾਡੀ ਇੱਕ ਵੀਡੀਓ ਤੇ ਤੁਹਾਨੂੰ ਡੈਥ ਥ੍ਰੈਟ ਹੋਣ? ਕਿਵੇਂ ਫੀਲ ਕਰੋਗੇ ਜਦੋਂ ਅਕਾਊਂਟ ਖੋਲਣ ਤੋਂ ਪਹਿਲਾਂ ਹੀ ਤੁਹਾਨੂੰ ਪਤਾ ਕਿ ਅਕਾਊਂਟ ਖੋਲਦੇ ਸਾਰ ਹੀ ਵਿੱਚ ਗਾਲਾਂ ਹੀ ਗਾਲਾਂ ਹੋਣਗੀਆਂ? ਉਸ ਤੋਂ ਵੀ ਇੰਪੋਰਟੈਂਟ ਗੱਲ ਇਹ ਹੁੰਦੀ ਹੈ ਕਿ ਵਾਈ ਇਟਸ ਮੈਟਰ, ਇੱਕ ਨਕਲੀ ਆਈਡੀ ਤੋਂ ਆਇਆ ਕਮੈਂਟ ਤੁਹਾਨੂੰ ਇੰਨਾ ਮੈਟਰ ਕਿਉਂ ਕਰਦਾ ਹੈ ਜਦੋਂ ਤੁਸੀਂ ਉਸ ਇਨਸਾਨ ਨੂੰ ਪਰਸਨਲੀ ਜਾਣਦੇ ਵੀ ਨਹੀਂ? ਤੁਹਾਨੂੰ ਤਾਂ ਇੱਥੋਂ ਤੱਕ ਨਹੀਂ ਪਤਾ ਕਿ ਉਹ ਹੈ ਵੀ ਜਾਂ ਨਹੀਂ। ਤੇਰੇ ਲੋਨੇ ਨਹੀਂ ਪਕਾਉਣੇ ਫੁੱਲ ਕੇ ਨਵਾਂ ਲੈ ਦੇ ਕੈਮਰਾ ਵਲੋਗ ਪਾਉਣ ਲਈ
ਅੱਜਕੱਲ ਹਰ ਬੰਦੇ ਦੇ ਦੋ ਕਰੈਕਟਰ ਬਣ ਗਏ ਨੇ, ਇੱਕ ਹੈਗਾ ਫਿਜ਼ੀਕਲੀ ਤੇ ਇੱਕ ਹੈਗਾ ਵਰਚੁਅਲੀ। ਪਰ ਅੱਜਕੱਲ ਵਰਚੁਅਲ ਵਰਲਡ ਦੀਆਂ ਗੱਲਾਂ ਵੀ ਲੋਕਾਂ ਨੂੰ ਰੀਅਲ ਲਾਈਫ ਵਿੱਚ ਸਟ੍ਰੈਸ ਤੇ ਡਿਪਰੈਸ਼ਨ ਦੇ ਰਹੀਆਂ ਨੇ। ਤੁਹਾਨੂੰ ਇੰਸਟਾ ਸਟੋਰੀ ਤੇ ਵਿਊ ਲਾਈਕਾਂ ਤੋਂ ਇੰਨਾ ਜ਼ਿਆਦਾ ਫਰਕ ਪੈਂਦਾ ਜਿੰਨਾ ਤੁਹਾਨੂੰ ਸਕੂਲ ਦੇ ਰਿਪੋਰਟ ਕਾਰਡ ਤੋਂ ਵੀ ਨਹੀਂ। ਅਸੀਂ ਸਾਰੇ ਹੀ ਡਬਲ ਪਰਸਨੈਲਿਟੀ ਜੀ ਰਹੇ ਹਾਂ। ਨੈਟ ਤੇ ਫੋਟੋਆਂ ਵੀ ਅਸੀਂ ਉਹ ਅਪਲੋਡ ਕਰਦੇ ਹਾਂ ਜਿੰਨਾਂ ਵਿੱਚ ਅਸੀਂ ਡੈਨਬਲ ਏਰੀਆ ਦੇ ਸਾਲੇ ਲੱਗੀਏ, ਜਾਣੀ ਕਿ ਵਰਚੁਅਲੀ ਅਮੀਰ। ਤੇ ਫਿਰ ਸੇਮ ਗੱਲ ਤੁਸੀਂ ਉਹਨਾਂ ਇਨਫਲੈਂਸਰਾਂ ਤੇ ਵੀ ਅਪਲਾਈ ਕਰਿਆ ਕਰੋ। ਅਸਲ ਵਿੱਚ ਉਹ ਕੀ ਨੇ, ਕਿਵੇਂ ਨੇ ਤੇ ਕਿਵੇਂ ਰਹਿੰਦੇ ਨੇ ਤੁਹਾਨੂੰ ਨਹੀਂ ਪਤਾ। ਹਰ ਬੰਦੇ ਦੀ ਲਾਈਫ 'ਚ ਸਟ੍ਰੈਸ ਹੈ, ਜੋ ਕੈਮਰੇ ਤੇ ਹੱਸਦਾ ਉਹਨੂੰ ਵੀ ਡਿਪਰੈਸ਼ਨ ਹੈ। ਹਰ ਕੋਈ ਨਿਰਾਸ਼ ਹੁੰਦਾ ਆਪਣੀ ਪਾਸਟ ਵਿੱਚ ਕੀਤੀਆਂ ਗਲਤੀਆਂ ਤੋਂ। ਜੋ ਮੈਂ ਪਿੱਛੇ ਗੱਲ ਕੀਤੀ ਹੈ ਨਾ, ਉਹ ਹੈਗੀ ਸਾਰੀ ਸੋਸ਼ਲ ਮੀਡੀਆ ਦੀ। ਜਿਵੇਂ ਜਿਵੇਂ ਇਹ ਗੇਮ ਚੱਲਦੀ ਹੈ ਤੇ ਜਿਵੇਂ ਜਿਵੇਂ ਤੁਹਾਨੂੰ ਦਿਖਾਇਆ ਜਾਂਦਾ ਤੇ ਜਿਵੇਂ ਜਿਵੇਂ ਤੁਸੀਂ ਦੇਖਦੇ ਹੋ। ਪਰ ਹੁਣ ਗੱਲ ਕਰਾਂਗੇ ਕੁਝ ਪਰਸਨਲ। ਮੈਂ ਫਰੈਸ਼ੀ ਕੈਨੇਡੀਅਨ ਜੋ ਤੁਹਾਡੇ ਸਾਹਮਣੇ ਲੋਕਾਂ ਨੂੰ ਰੋਸਟ ਕਰਦਾ। ਕੋਸ਼ਿਸ਼ ਹੁੰਦੀ ਹੈ ਲੋਕਾਂ ਨੂੰ ਹਸਾਉਣ ਦੀ, ਲੋਕਾਂ ਦੇ ਚਿਹਰੇ ਤੇ ਇੱਕ ਖੁਸ਼ੀ ਲੈ ਕੇ ਆਉਣ ਦੀ, ਗੱਲਾਂ ਗੱਲਾਂ ਵਿੱਚ ਸੱਚ ਤੇ ਫੈਕਟ ਦੱਸਣ ਦੀ। ਪਰ ਉਸ ਬਦਲੇ ਇੱਕ ਕ੍ਰੀਏਟਰ ਕੀ ਫੇਸ ਕਰਦਾ ਇਹ ਕਿਸੇ ਨੂੰ ਨਹੀਂ ਪਤਾ। ਡੈਥ ਥ੍ਰੈਟਸ, ਕੇਸ ਥ੍ਰੈਟਸ, ਤੇਰੇ ਪਾਸਟ ਦੀਆਂ ਗਲਤੀਆਂ ਨੂੰ ਲੋਕਾਂ ਨੂੰ ਦੱਸ ਦਾਂਗੇ, ਵਗੈਰਾ ਵਗੈਰਾ ਵਗੈਰਾ। ਪਰ ਇਹ ਬੰਦੇ ਬੰਦੇ ਤੇ ਡਿਪੈਂਡ ਹੁੰਦਾ ਕਿ ਉਹਨੇ ਪਾਸਟ ਦੀਆਂ ਗਲਤੀਆਂ ਨੂੰ ਲੈ ਕੇ ਦੱਬਣਾ ਹੈ ਜਾਂ ਫਿਰ ਅੱਗੇ ਵਧਣਾ ਹੈ। ਇਹ ਇੰਡਸਟਰੀ ਇਦਾਂ ਹੀ ਕੰਮ ਕਰਦੀ ਹੈ। ਜਿਹੜਾ ਬੰਦਾ ਸੱਚ ਦੇ ਰਾਹ ਤੇ ਚੱਲਦਾ ਹੈ ਉਹਨੂੰ ਸਾਰੇ ਖਿੱਚਦੇ ਨੇ ਕਿ ਕੱਲ ਨੂੰ ਕਿਤੇ ਸਾਡੇ ਵੀ ਪੋਲ ਜਾਰ ਨਾ ਹੋ ਜਾਣ, ਕਿਤੇ ਕੱਲ ਨੂੰ ਸਾਡੀਆਂ ਵੀ ਗੱਲਾਂ ਲੋਕਾਂ 'ਚ ਵਾਇਰਲ ਨਾ ਹੋ ਜਾਣ, ਕਿਤੇ ਸਾਡਾ ਸੱਚ ਵੀ ਲੋਕਾਂ 'ਚ ਇਹ ਬਾਰ ਨਾ ਕਰ ਦੇਵੇ। ਫਿਰ ਇਹ ਧਮਕੀਆਂ ਦਿੰਦੇ ਨੇ ਕਿ ਤੇਰੀ ਪਾਸਟ ਦੀਆਂ ਪੋਲਾਂ ਖੋਲਾਂਗੇ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਕਿ ਜਿਹੜੀ ਚੀਜ਼ਾਂ ਪਹਿਲਾਂ ਹੀ ਖੁੱਲੀਆਂ ਹੋਈਆਂ ਨੇ ਉਹਨਾਂ ਨੂੰ ਤੁਸੀਂ ਕੀ ਖੋਲਣਾ ਹੈ। ਕਿਸੇ 'ਤੇ ਵੀ ਵੀਡੀਓ ਬਣਾ ਦਿਓ, ਮੈਂ ਬੜੇ ਦੇਖੇ ਨੇ ਯਾਰ, ਜਿੰਨੇ ਵੀ ਇਨਫਲੂਐਂਸਰ ਨੇ, ਜਿੰਨੇ ਵੀ ਰੀਲਰ ਨੇ, ਕਦੇ ਵੀ ਕਿਸੇ ਨੂੰ ਮੈਂ ਪਰਸਨਲੀ ਟਾਰਗੇਟ ਨਹੀਂ ਕੀਤਾ। ਬਟ ਮੇਰਾ ਹੁੰਦਾ ਕਿ ਜੋ ਇਹ ਗੰਦ ਪਾ ਰਹੇ ਨੇ, ਜੋ ਸੱਚ ਹੈ ਲੋਕਾਂ ਨੂੰ ਉਹ ਦੱਸੀਏ। ਅੱਗੇ ਪਤਾ ਕੀ ਜਾਣਗੇ ਉਹ, ਯਾਰ ਤੇਰਾ ਪਾਸਟ ਦੱਸ ਦਾਂਗੇ, ਤੇਰੇ ਬਾਰੇ ਲੋਕਾਂ ਨੂੰ ਦੱਸ ਦਾਂਗੇ ਤੂੰ ਪਾਸਟ 'ਚ ਕੀ ਫਰੋਡ ਕੀਤੇ। ਉਸਤਾਦ ਉਹ ਲੋਕਾਂ ਨੂੰ ਪਹਿਲਾਂ ਹੀ ਪਤਾ ਨੇ, 4-4 ਲੱਖ ਲੋਕਾਂ ਨੇ ਪਹਿਲਾਂ ਹੀ ਦੇਖੇ ਨੇ। ਹਰ ਬੰਦਾ ਆਪਣੀ ਇਮੋਚੋਰਟੀ 'ਚ ਗਲਤੀਆਂ ਕਰਦਾ, ਫਰਕ ਇਹ ਪੈਂਦਾ ਕਿ ਅੱਜ ਤੁਸੀਂ ਉਹਨਾਂ ਗਲਤੀਆਂ ਨੂੰ ਸੁਧਾਰ ਰਹੇ ਹੋ ਜਾਂ ਫਿਰ ਨਹੀਂ। ਫਰਕ ਪੈਂਦਾ ਤੁਸੀਂ ਅੱਜ ਕੀ ਕਰ ਰਹੇ ਹੋ, ਕੀ ਫਰੋਡ ਹੋਏ ਸੀ, ਹਾਂ। ਕੀ ਫਰੈਸ਼ੀ ਦੀ ਕੋਈ ਇਨਵੋਲਵਮੈਂਟ ਸੀ, ਹਾਂ। ਕੀ ਫਰੈਸ਼ੀ ਇਕੱਲਾ ਸੀ, ਨਾ। ਕੀ ਫਰੈਸ਼ੀ ਆਪਣੀ ਗਲਤੀਆਂ ਨੂੰ ਲੈ ਕੇ ਸ਼ਰਮਿੰਦਾ ਹੈ, ਹਾਂ। ਕੀ ਫਰੈਸ਼ੀ ਆਪਣੀ ਗਲਤੀਆਂ ਤੇ ਪਛਤਾਉਂਦਾ ਹੈ, ਹਾਂ। ਕੀ ਫਰੈਸ਼ੀ ਆਪਣੀ ਗਲਤੀਆਂ ਨੂੰ ਸੋਚ ਸੋਚ ਕੇ ਰਾਤ ਨੂੰ ਰੋਂਦਾ ਹੈ, ਹਾਂ। ਪਰ ਕੀ ਫਰੈਸ਼ੀ ਹੁਣ ਵੀ ਗਲਤ ਹੈ, ਨਾ। ਕੀ ਫਰੈਸ਼ੀ ਹੁਣ ਇੱਕ ਚੰਗਾ ਇਨਸਾਨ ਬਣਨਾ ਚਾਹੁੰਦਾ ਹੈ, ਹਾਂ। ਕੀ ਫਰੈਸ਼ੀ ਦਿਨ ਦਿਨ ਆਪਣੀਆਂ ਗਲਤੀਆਂ ਨੂੰ ਸੁਧਾਰ ਰਿਹਾ ਹੈ, ਹਾਂ। ਮੈਂ ਇਹ ਗੱਲ ਆਪਣੇ ਸਬਸਕ੍ਰਾਈਬਰਸ ਨੂੰ ਖੁਦ ਦੱਸਣਾ ਚਾਹੁੰਦਾ ਸੀ। ਵੈਸੇ ਤਾਂ ਕਈਆਂ ਨੂੰ ਆਲਰੇਡੀ ਪਤਾ ਹੀ ਹੋਣੀ ਹੈ, 3-3.5 ਸਾਲ ਪੁਰਾਣੀਆਂ ਗੱਲਾਂ ਨੇ। ਮੈਂ ਹਜੇ ਬਹੁਤ ਅੱਗੇ ਜਾਣਾ ਹੈ, ਬਹੁਤ ਲੋਕਾਂ ਦੀਆਂ ਪੋਲਾਂ ਖੋਲਣੀਆਂ ਨੇ, ਬਹੁਤ ਲੋਕਾਂ ਦਾ ਸੱਚ ਲੋਕਾਂ ਸਾਹਮਣੇ ਲੈ ਕੇ ਆਉਣਾ ਹੈ, ਤੁਹਾਨੂੰ ਇੰਟਰਟੇਨਮੈਂਟ ਵੀਡੀਓ ਦੇਣੀਆਂ ਨੇ, ਤੁਹਾਡੇ ਚਿਹਰਿਆਂ ਤੇ ਖੁਸ਼ੀ ਲੈ ਕੇ ਆਉਣੀ ਹੈ, ਆਪਣੇ ਪਾਸਟ ਵਿੱਚ ਹੋਈਆਂ ਗਲਤੀਆਂ ਨੂੰ ਹਜੇ ਹੋਰ ਸੁਧਾਰਨਾ ਹੈ ਤੁਹਾਡੇ ਨਾਲ ਰਲ ਕੇ। ਤੇ ਜਦੋਂ ਵੀ ਮੈਂ ਕਿਸੇ ਖਿਲਾਫ ਵੀਡੀਓ ਬਣਾਉਂਦਾ ਸੀ ਨਾ, ਤਾਂ ਉਦੋਂ ਮੇਰੇ ਦਿਲ 'ਚ ਪੱਕਾ ਗੱਲ ਹੁੰਦੀ ਸੀ ਕਿ ਯਾਰ ਕੋਈ ਇਹ ਨਾ ਬੋਲਦੇ, ਤੇ ਮੇਰੇ ਸਬਸਕ੍ਰਾਈਬਰ ਜਿਹੜੇ ਹੁਣ ਜੁੜੇ ਰਹੇ ਉਹ ਮੈਨੂੰ ਕਿੱਦਾਂ ਦਾ ਸਮਝਣਗੇ। ਇਹਨਾਂ ਸਭ ਨੂੰ ਤੁਹਾਡੇ ਭਰਾ ਦਾ ਇੱਕੋ ਤੋੜ ਮਿਲਦਾ ਸੀ, ਉਹ ਤੋੜ ਸੀ ਤੁਹਾਡੇ ਭਰਾ ਦਾ ਪਾਸਟ, ਜੋ ਮੈਂ ਅੱਜ ਤੁਹਾਨੂੰ ਖੁਦ ਹੀ ਦੱਸਤਾ। ਦੁਨੀਆ 'ਤੇ ਬਹੁਤ ਬੰਦੇ ਇਹੋ ਜਿਹੇ ਨੇ ਜਿਨ੍ਹਾਂ ਦਾ ਪਾਸਟ ਵਧੀਆ ਨਹੀਂ ਹੈ, ਪਰ ਇਹ ਤੁਹਾਡੇ 'ਤੇ ਹੈ ਕਿ ਤੁਸੀਂ ਉਹ ਪਾਸਟ ਨੂੰ ਲੈ ਕੇ ਬੈਠ ਜਾਣਾ ਹੈ ਜਾਂ ਫਿਰ ਅੱਗੇ ਵਧਣਾ ਹੈ। ਤੇ ਮੈਂ ਹੁਣ ਅੱਗੇ ਜਾਣਾ ਹੈ। ਤੇ ਜਿਹੜੇ ਵੀ ਅੱਜਕੱਲ ਕਹਿ ਰਹੇ ਨੇ ਕਿ ਫਰੈਸ਼ੀ ਨੂੰ ਪੁਰਾਣੀਆਂ ਗਲਤੀਆਂ ਕਰਕੇ ਸੋਸ਼ਲ ਮੀਡੀਆ 'ਤੇ ਬਦਨਾਮ ਕਰਨਾ ਹੈ, ਕਰਕੇ ਤਾਂ ਦੇਖਣੇ ਪੂਰੇ। ਮੈਂ ਆਪਣੇ ਸਬਸਕ੍ਰਾਈਬਰਸ ਨੂੰ ਕਦੇ ਵੀ ਕੋਈ ਡਿਊਟੀ ਨਹੀਂ ਦਿੱਤੀ, ਪਰ ਮੈਂ ਇਸ ਵਾਰ ਆਪਣੇ ਸਬਸਕ੍ਰਾਈਬਰਸ ਨੂੰ ਇੱਕ ਰਿਕੁਐਸਟ ਕਰ ਰਿਹਾ। ਕੋਈ ਵੀ ਬੰਦਾ ਤੁਹਾਡੇ ਵੀਰ ਦੇ ਪਾਸਟ ਤੇ ਉਂਗਲ ਵੀ ਚੱਕਦਾ ਹੈ ਨਾ, ਤਾਂ ਉਹਨੂੰ ਇਹ ਵੀਡੀਓ ਦਿਖਾ ਦਿਓ ਕਿ ਉਹ ਪਾਸਟ ਸੀ, ਇਹ ਪ੍ਰੈਜ਼ੈਂਟ ਹੈ, ਤੇ ਹੁਣ ਅੱਗੇ ਦੇਖੋਗੇ ਫਰੈਸ਼ੀ ਦਾ ਫਿਊਚਰ। ਸਿਲਵਰ ਜਲਦੀ ਆਉਣੀ ਵਾਲਾ ਹੈ, ਗੋਲਡ ਇੱਧਰ ਲਾਉਣਾ ਹੈ ਤੇ ਇੱਧਰ ਲੱਗੂਗਾ ਡਾਇਮੰਡ। ਇੱਥੇ ਬੜੇ ਤੁਰੇ ਫਿਰਦੇ ਨੇ ਗੇਮਾਂ ਖੇਡਣ ਨੂੰ, ਕੋਈ ਨਾ ਖੇਡੋ, ਇੱਧਰ ਵੀ ਖਿਡਾਰੀ ਤਗੜਾ ਹੀ ਹੈ। ਬਾਕੀ ਸੋਸ਼ਲ ਮੀਡੀਆ ਦਾ ਅਸਰ ਆਪਣੀ ਲਾਈਫ ਤੇ ਪਾਉਣਾ ਬਹੁਤ ਵੱਡੀ ਬੇਵਕੂਫੀ ਹੈ। ਸੋਸ਼ਲ ਮੀਡੀਆ ਦੇ ਲਾਈਕ, ਸ਼ੇਅਰ ਤੇ ਹੇਟ ਕਮੈਂਟ, ਫੋਨ ਦੀ ਸਕਰੀਨ ਤੱਕ ਸਹਿਮਤ ਰਹਿਣ ਤਾਂ ਵਧੀਆ ਹੈ, ਲਾਈਫ 'ਚ ਹੈਪੀ ਰਹੋਗੇ। ਜੇ ਗਲਤੀਆਂ ਵੀ ਹੋਈਆਂ ਨੇ ਤਾਂ ਸੱਚ ਬੋਲੋ, ਹੈਪੀ ਰਹੋਗੇ। ਇਹ ਗੱਲ ਮੈਨੂੰ ਕਿਸੇ ਬਾਈ ਨੇ ਸਮਝਾਈ ਸੀ ਤੇ ਅੱਜ ਤੋਂ 1 ਸਾਲ ਪਹਿਲਾਂ ਅਮਲ ਕੀਤਾ। ਜਦੋਂ ਦਾ ਮੈਂ ਯੂਟਿਊਬ ਤੇ ਦੁਬਾਰਾ ਵਾਪਸ ਆਇਆ, ਉਸ ਤੋਂ ਬਾਅਦ ਦੀ ਕੋਈ ਗਲਤੀ ਹੈ ਤਾਂ ਤੁਸੀਂ ਮੈਨੂੰ ਬੋਲ ਸਕਦੇ ਹੋ। ਇੰਟਰਨੈਟ ਨਾਲ ਇੰਨਾ ਵੀ ਕਨੈਕਟ ਨਾ ਹੋ ਜਾਓ ਕਿ ਤੁਹਾਨੂੰ ਆਪਣੀ ਰੀਅਲ ਲਾਈਫ ਹੀ ਲੱਗੇ। ਖੂਹ ਦੇ ਡੱਡੂ ਨਾ ਬਣੋ, ਬਾਹਰ ਨਿਕਲੋ, ਜ਼ਿਆਦਾ ਮਜ਼ਾ ਆਵੇਗਾ। ਇਨਸਾਨ ਸੁਧਰ ਜਾਂਦਾ। ਮਿਹਰਬਾਨੀ ਜੋਵਨ, ਯੂ ਆਰ ਗ੍ਰੇਟ ਬੋਏ। ਥੈਂਕ ਯੂ ਸਰ, ਯੂ ਆਰ ਬੈਸਟ।
जोर जेडे हारा मन के बैठ जाते होणगे होर जिंदगी मेरी खुली किताब जिसनू लिखिया है मैं कालियां रातां दे हनेरे ते रो रो कटियां रातां फ्रेशी की गया है सह हुण कोई भी सामने आऊगा तां बख्शू नहीं गलती नाल कोई इधर नू ना मुड़े कई कहिंदे जट नू बदनाम करना करके ता दिखण कुड़े एवें किवें करू वाल विंगा गोरीए नी असीं रब तो हिस्से दी लखवाई ही बैठे आ खड़ी हो के बेबे रही सुखा सुख दी नी कुड़े तां ही असीं इत्थे तक आई बैठे आ। कई बंदियां दी औकात ना उन्हां दे कुछ बोलण तों पहलां ही पता लग जांदी है इन्ना क तां हजे असीं तजुर्बे चों सिख ही चुके आ जिहड़े गेमां खेडण नू फिरदे ने जिस दिन असीं खेडियां ना हथ ला ला के देखोगे। बाय बाय टेक केयर। मुसीबत तां मर्दां ते पैंदी रहिंदी ऐ दबी ना तू दुनिया स्वाद लैंदी ऐ नाले जिहड़े रस्ते ते तू तुरिया इत्थे बदनामी हाई रेट मिलूगी।